ते हेलो गाइस, वेलकम बैक टू माय चैनल। ते स्वागत है डाटा सब साडे यूट्यूब चैनल ते नाल ही नवी यूट्यूब वीडियो च। ते हाले कुछ 4 दिन पहले सिद्धू मूसेवाले फादर जी ने एक स्पीच दी जो जो कि बहुत पावरफुल स्पीच हैगी सी। ते नाल ही उन्होंने रिवील भी किए कुछ नाम कि कौन सिद्धू मूसेवाले के मर्डर से किन्हां दा हाथ है या कौन इन्वॉल्व है ने काम से। ते टाइम ना वेस्ट कर दो, चलते हैं देखते हैं कि उन्होंने की स्पीच दी। ए स्पीच सानू मिली है प्रो पंजाबी टीवी तो। ते टाइम ना वेस्ट कर दो, चलते हैं तो देखते हैं उन्होंने की स्पीच दी ते की उन्होंने रिवील किया। ते चलते हैं फिर। सारे ही वक् वक् पिंडां तों वक् वक् इलाकियां तों पहुंचे हुए मेरे भैणों भरावो बच्चों, सब तो पहला फतेह दी सांझ पाउणा वाहिगुरू जी का खालसा वाहिगुरू जी जी की की फतेह। जिवें तुहानू सारिआं नूं पता ही है चंगी तरह तकरीबन 80 दिन दे नेड़े हो चुके है बेटे नूं गए नूं। मतलब वो कह रहे हैं कि मैक्सिमम 80 डेज हो चुके हैं सिद्धू मूसेवाले डेड से। मतलब सानू 4 दिन बाद वीडियो असी वेखी तो मतलब 84 या 85 डेज हो चुके हैं सिद्धू मूसेवाले की डेथ से। तो अगे देखिए उस दिन तो ही तो भारी गिनती दे विच परिवार नाल दुख सांझा करना निरंतर चल रहा है। नहीं, आम तां हुंदा है भी जिहड़ी गल भोग ते हुंदी है वो बाद च नहीं रहिंदी, पर इत्थे गल कुछ होर बनी पई है। तुहाडी मतलब उवें नॉर्मली होंदा है कि जो जब डेथ होंगी तो बंदा आंदा है मिल मुल्क चला जाता है, पर हुने तक लोग उसी फीलिंग्स नाल उत्थे जा रहे ने ते मतलब उन्होंने रिस्पेक्ट दे रहे ने सिद्धू मूसेवाले नूं ते उन्हां दी फैमिली नूं। बहुत ही वड्डी तादाद नूं वेखदे होए मैनूं कदे कदे लगदा है वी मेरे नालों ज्यादा सांझ सिद्धू दी तुहाडे नाल सी। मैं तां इक दुनियावी माँ बाप सां, पर जिन्ना दिल दे नेड़े जिन्नी तुहाडे हिरदिआं दे विच बच्चे ने जगह बनाई वो तुहाडी इन्नी वड्डी गिणती दे विच आवाम जदों पहुँचदी है ये गल साबित करदी है कि वो मेरे परिवार का पुत्त दे नाल नाल वो सारे पंजाब का सारे संसार का पुत्त बन गया। ऐ ते गल सही है, सिद्धू मूसेवाला कल्ला एक परिवार का पुत नहीं हैगा सी, वो पूरे वर्ल्ड का मतलब लोग उन्होंने ऐसा ब्रदर ऐसा बड़ा भाई बन के चलते सी। मतलब ऐस पंजाबी इंडस्ट्री च मतलब वो सब ना कनेक्टेड है सी। मतलब बहुत ही वधिया गल कही है। क्योंकि तो उन्हें अपनी कला के सिरते अपने सिंपल लाइफ स्टाइल के उत्ते दुनिया के उत्ते राज कीता है। समा बेशक बहुत थोड़ा मिलया है, पर फिर भी जिन्हें कोई बाकी सारी उम्र के विच करदे है मेरा ख्याल वो 5-6 सालों के विच तुहाडे तक पहुंच गया। उमरां सही गल कारण है, बिल्कुल सही गल है। वो सिंगर्स लगे रहते ने किन्ने किन्ने टाइम तो बिलबोर्ड ते आने लई, ते सिद्धू मूसेवाले का मोस्टली हर गाना बिलबोर्ड ते ट्रेंड करता सी जो कि बहुत वड्डी गल है, क्योंकि बिलबोर्ड के उत्ते कुछ भी नहीं है सिंगिंग वाली लाइन च। मतलब वो एंड है गायक कि बिलबोर्ड ते नाम आ गया बस ताड़ी करियर बहुत वधिया चल रहा। नाल दी नाल मौत का दिन भी परमात्मा फिक्स कर दिंदा है। असी दुनियावी हाँ, असी भुलेखिया के विच रहने हाँ, असी उम्मीदा बड़िया पाल लेने हैं, पर परमात्मा जो दिंदा है वो खून का हक भी रखता है। इस करके मैं वो फैसले अगे सिर नवाना, मेरा मुझ में कुछ नहीं जो कुछ है सो तेरा, तेरा तुझको सौंप के क्या लागे मेरा। देन वाला भी परमात्मा है और लेके जान वाला भी परमात्मा है, ओदे कि फैसले अगे से सोहनी गल कही है कि देन वाला भी परमात्मा है ते लैण वाला भी परमात्मा ही है, कहते हैं। परमात्मा ही है। वैसे सही हाँ, इन्नी गल गल है। जरूर है कोई कुदरत कर दिंदी, कोई बीमारी नाल मौत हो जाती, एक्सीडेंट ना हो जाती, मैनू लगता भी चलो मनुखी गलती है,
ਆਪਾਂ ਤੋਂ ਆਪ ਤੋਂ ਹੀ ਹੋ ਗਿਆ। ਇੱਥੇ ਜ਼ਾਲਮਾਂ ਨੇ ਜਿਸ ਢੰਗ ਨਾਲ ਉਹਨੂੰ ਮੌਤ ਦੇ ਘਾਟ ਉਤਾਰਿਆ ਉਹ ਤਰੀਕਾ ਤਾਂ ਅਤਿ ਨਿੰਦਣਯੋਗ ਹੈ ਹੀ ਹੈ। ਨਾਲ ਦੀ ਨਾਲ ਕਦੇ ਅਸੀਂ ਸ਼ਹੀਦ ਆਪਣਾ ਸੋਰੀ ਆਜ਼ਾਦੀ ਦਿਹਾੜੇ ਮਨਾਉਂਦੇ ਹਾਂ, ਪਰ ਜਿਸ ਤਰ੍ਹਾਂ ਦੀ ਮੇਰੇ ਪਰਿਵਾਰ ਨਾਲ ਹੋਈ ਹੈ ਮੈਨੂੰ ਨਹੀਂ ਲੱਗਿਆ ਮੈਂ ਆਜ਼ਾਦ ਮੁਲਕ ਦੇ ਵਿੱਚ ਰਹਿੰਦਾ। ਇੱਕ 23 ਸਾਢੇ 23 ਘੰਟੇ ਮੈਂ ਪਰ ਬੱਚੇ ਨੂੰ ਅੰਦਰ ਕਮਰੇ 'ਚ ਅਸੀਂ ਤਾੜ ਕੇ ਰੱਖੀਏ ਵੀ ਤੂੰ ਬਾਹਰ ਨਹੀਂ ਜਾਣਾ, ਤੈਨੂੰ ਕੋਈ ਮਾਰ ਦੂਗਾ, ਤੂੰ ਗੇਟ 'ਤੇ ਨਹੀਂ ਖੜ੍ਹਨਾ ਕੋਈ ਤੈਨੂੰ ਮਾਰ ਦੂਗਾ, ਤੂੰ ਖੇਤ ਨਹੀਂ ਇਕੱਲੇ ਨੇ ਜਾਣਾ ਪਿੱਛੇ ਗੱਡੀਆਂ ਲੈ ਕੇ ਜਾਣਾ। ਯਾਰ ਅਸੀਂ ਇਹੋ ਜਿਹੇ ਸਮਾਜ ਦੀ ਸਿਰਜਣਾ ਕਰਦੇ ਹਾਂ ਜਿੱਥੇ ਕੋਈ ਬੇਖੌਫ ਹੋ ਕੇ ਸਾਹ ਨਾ ਲੈ ਸਕੇ, ਜਿੱਥੇ ਬੇਖੌਫ ਹੋ ਕੇ ਕੋਈ ਰਹਿ ਨਾ ਸਕੇ, ਇਹ ਵੀ ਕੋਈ ਯਾਰ ਹਾਲਾਤ ਨੇ। ਸਹੀ ਗੱਲ ਹੈ, ਮਤਲਬ ਐਸੇ ਹੁਣ ਐਸਾ ਹੋ ਗਿਆ ਮੁਲਕ, ਮਤਲਬ ਕਿ ਬੰਦਾ ਨਾ ਇੱਥੇ ਬਿਨਾਂ ਟੈਨਸ਼ਨ ਮਤਲਬ ਬੇਖੌਫ ਹੋ ਕੇ ਅਤੇ ਰਹਿ ਨਹੀਂ ਸਕਦਾ, ਮਤਲਬ ਪਤਾ ਨਹੀਂ ਕਿੱਥੋਂ ਕੀ ਹੋ ਜਾਣਾ। ਮਤਲਬ ਅਗਰ ਤੁਸੀਂ ਸਿੱਧੂ ਮੂਸੇਵਾਲੇ ਕੋਲ, ਉਹ ਨੋਰਮਲੀ ਜਾ ਰਹੇ ਸੀ ਕਿਸੇ ਕੰਮ ਨਾਲ ਅਤੇ ਉਹਨੂੰ ਗਨ ਸ਼ੂਟ ਹੋ ਗਿਆ ਉਹਨਾਂ 'ਤੇ। ਅਤੇ ਸਹੀ ਗੱਲ ਹੈਗੀ ਕਿ ਇਸ ਟਾਈਮ ਤੁਸੀਂ ਬਿਲਕੁਲ ਰਿਲੈਕਸ ਹੋ ਕੇ ਰਹਿ ਸਕਦੇ, ਹਾਂ ਮੈਨੂੰ ਕੁਛ ਨਹੀਂ ਹੋ ਸਕਦਾ ਜਾਂ ਮੈਨੂੰ ਪੂਰਾ ਸਪੋਰਟ ਹੈ, ਕੋਈ ਕੁਛ ਨਹੀਂ ਕਰ ਸਕਦਾ, ਕਿਸੇ ਟਾਈਮ ਵੀ ਕੁਛ ਵੀ ਹੋ ਸਕਦਾ ਇੱਥੇ। ਔਰ ਮੈਂ ਇਸ ਗੱਲ ਦੀ ਬੜੇ ਮਾਣ ਨਾਲ ਇਹ ਗੱਲ ਕਹਿਣਾ ਵੀ ਮੇਰੇ ਬੱਚੇ ਦੀ 0% ਵੀ ਕਿਤੇ ਗਲਤੀ ਨਹੀਂ ਹੈ। ਉਹਦੀ ਗਲਤੀ ਇੱਕ ਇੰਨੀ ਹੈ ਵੀ ਉਹ ਇੱਕ 2 ਕਮਰੇ ਵਾਲੇ ਮਕਾਨ 'ਚੋਂ ਉੱਠਿਆ, 5-7 ਜ਼ਮੀਨ ਕਿੱਲਿਆਂ ਵਾਲੇ ਜ਼ਿਮੀਂਦਾਰ ਦੇ ਘਰੇ ਉਹਨੇ ਜਨਮ ਲਿਆ ਔਰ ਆਪਣੀ ਕਾਬਲੀਅਤ ਦੇ ਜ਼ਰੀਏ ਉਹਨੇ ਦੇਸ਼ ਵਿਦੇਸ਼ ਸੰਸਾਰ ਭਰ 'ਤੇ ਆਪਣੀ ਮਿਹਨਤ ਦੇ ਝੰਡੇ ਕੱਢੇ। ਸ਼ਾਇਦ ਉਹਦੀ ਆਹੀ ਗਲਤੀ ਸੀ। ਸਾਡਾ ਸਿਸਟਮ ਸਹੀ ਗੱਲ ਹੈਗੀ ਹੈ। ਸਿੱਧੂ ਮੂਸੇਵਾਲੇ ਨੇ ਕੋਈ ਜ਼ਿਆਦਾ ਬ੍ਰਾਂਡ ਜਾਂ ਮਤਲਬ ਲੋਗੋ ਮਤਲਬ ਜੋ ਨਹੀਂ ਜੋ ਕੰਪਨੀਜ਼ ਹੁੰਦੀਆਂ ਨੇ ਉਹਨਾਂ ਨਾਲ ਕੋਈ ਡੀਲ ਨਹੀਂ ਕੀਤੀ, ਉਹਨਾਂ ਨੇ ਮੋਸਟਲੀ ਆਪਣੇ ਗਾਣੇ ਖੁਦ ਕੱਢੇ, ਖੁਦ ਪ੍ਰੋਡਿਊਸ ਕੀਤੇ, ਖੁਦ ਵੀਡੀਓਜ਼ ਬਣਾਈਆਂ, ਖੁਦ ਆਪਣੀ ਦਮ 'ਤੇ ਚੱਲੇ ਸੀ, ਮਤਲਬ ਉਹ ਕਿਸੇ ਦੇ ਸਪੋਰਟ ਨਾਲ ਨਹੀਂ ਚੱਲੇ ਸੀ ਉਹ। ਅਤੇ ਇਹ ਗੱਲ ਸਮਾਜ ਨੂੰ ਤਾਂ ਬਹੁਤ ਨਹੀਂ ਵਧੀਆ ਦੋਸ਼ੀ ਕਹਿ ਹੈਗੀ ਹੈ। ਸਕਦਾ ਕਿਉਂਕਿ ਤੁਸੀਂ ਪਿਆਰ ਕਰਨ ਵਾਲੇ ਵੀ ਹੋ ਪਰ ਵਿੱਚੋਂ ਕੁਛ ਕਾਲੀਆਂ ਭੇਡਾਂ ਜਿਹੜੀਆਂ ਉਹਦੇ ਕੈਰੀਅਰ ਦੀ ਦੁਸ਼ਮਣ ਬਣ ਗਈਆਂ, ਜਿਹੜੀ ਉਹਦੇ ਕਾਰੋਬਾਰ 'ਤੇ ਕਬਜ਼ਾ ਕਰਨਾ ਚਾਹੁੰਦੇ ਸੀ। ਔਰ ਸਿੱਧੂ ਦੀ ਬਦਕਿਸਮਤੀ ਇੰਨੀ ਕੁ ਰਹੀ ਕਿ ਜਦੋਂ ਉਹਦਾ ਸ਼ੁਰੂਆਤ ਦੇ ਵਿੱਚ ਜਿਹਨਾਂ ਲੋਕਾਂ ਨਾਲ ਵਾਹ ਪਿਆ ਉਹ ਖਰੇ ਬੰਦੇ ਨਹੀਂ ਸਨ, ਕਿਉਂਕਿ ਕੋਈ ਵੀ 15-20 ਸਾਲ ਦਾ ਬੱਚਾ ਆਪਾਂ ਵਿਦੇਸ਼ ਭੇਜਦੇ ਹਾਂ ਜਦੋਂ ਉਹ ਦੋਸਤਾਂ ਦੀ ਦੁਨੀਆ 'ਚ ਵਿਚਰਦਾ, ਕਈ ਵਾਰੀ ਉਹਨੂੰ ਨਹੀਂ ਪਤਾ ਹੁੰਦਾ ਵੀ ਜਿਹੜੇ ਦੋਸਤ ਮੈਂ ਬਣਾਈ ਜਾਂਦਾ ਇਹ ਕਿੰਨੇ ਕੁ ਚੰਗੇ ਨੇ, ਇਹ ਕਿੰਨੇ ਕੁ ਖਰੇ ਉਤਰਨਗੇ। ਹਰ ਇੱਕ ਬੰਦਾ ਹੀ ਇਹਨਾਂ ਚੀਜ਼ਾਂ 'ਚ ਗਲਤੀ ਖਾ ਜਾਂਦਾ। ਇੱਥੇ ਸ਼ਾਇਦ ਮੇਰਾ ਬੱਚਾ ਵੀ ਥੋੜ੍ਹਾ ਟੱਪਾ ਖਾ ਗਿਆ। ਬਿਲਕੁਲ ਬਿਲਕੁਲ ਉਹਨੂੰ ਨਹੀਂ ਪਤਾ ਲੱਗਿਆ ਜੀ ਵੀ ਜਿਹੜੇ ਤੇਰੇ ਭਰਾ ਬਣੇ ਹੋਏ ਨੇ ਹੁਣ ਇਹੀ ਭਰਾ ਤੇਰੇ ਕੱਲ੍ਹ ਨੂੰ ਦੁਸ਼ਮਣ ਵੀ ਬਣਨਗੇ। ਕਿਉਂਕਿ ਮੇਰਾ ਬੱਚਾ ਇੰਨਾ ਭੋਲਾ ਉਹਨੇ ਆਪਦਾ ਕਾਰੋਬਾਰ ਕਰਨ 'ਤੇ ਧਿਆਨ ਰੱਖਿਆ, ਆਪਦਾ ਕੰਮ ਕੋਈ ਜਗ੍ਹਾ ਬਣਾਵਾਂ ਪੈਰਾਂ 'ਤੇ ਖੜਨ ਜੋਗੀ, ਉਹਨੇ ਤਾਂ ਆਪਦਾ ਕਿਸੇ ਬੈਂਕ 'ਚ ਖਾਤਾ ਵੀ ਨਾ ਖਿਲਾਇਆ। ਉਹਦੇ ਇਸ ਭੋਲੇਪਨ ਨੂੰ ਉਹਦੇ ਨਾਲ ਫਿਰਦੀਆਂ ਗਿਰਜਾਂ ਨੇ ਜਿਨ੍ਹਾਂ ਦੇ ਮੈਂ ਤੁਹਾਡੇ ਕੋਲ ਨਾਮ ਵੀ ਲਊਂਗਾ, ਸਮਾਂ ਹੁਣ ਦਿਓ ਥੋੜ੍ਹਾ ਜਿਹਾ, ਥੋੜ੍ਹੇ ਦਿਨਾਂ ਦੀ ਗੱਲ ਹੈ, ਸਭ ਕੁਛ ਕਲੀਅਰ ਕਰੂੰਗਾ ਕਿਹਨੇ ਕੀ ਕੀਤਾ। ਮੈਂ ਕਾਫੀ ਰਿਪੋਰਟਾਂ ਸੁਣੀਆਂ ਨੇ, ਮਤਲਬ ਸਿੱਧੂ ਮੂਸੇ ਫਾਦਰ ਨੇ ਕਹਿ ਤਾਂ ਮੈਂ ਫਾਈਨਲੀ ਹੁਣ ਨਾਮ ਵੀ ਲਾਂਗਾ, ਬਸ ਸਮਾਂ ਆਉਣ ਦਿਓ, ਬਸ ਥੋੜ੍ਹੇ ਦਿਨਾਂ ਦੀ ਗੱਲ ਹੈਗੀ ਹੈ। ਉਹ ਫਾਈਨਲੀ ਹੁਣ ਮੀਡੀਆ ਸਾਹਮਣੇ ਨਾਂ ਵੀ ਦੱਸਣਗੇ ਕਿ ਹਾਂ ਕੌਣ ਕੌਣ ਉਹ ਬੰਦੇ ਹੈਗੇ ਸੀ। ਦੇਸ਼ ਲੱਖੀ ਜੀ ਦੀਆਂ ਸੀਨੀਅਰ ਜਰਨਲਿਸਟ ਨੇ, ਮੈਂ ਬਹੁਤ ਸਤਿਕਾਰ ਕਰਦਾ ਉਹਨਾਂ ਕੀ ਦਾ, ਬਾਤ ਹੈ ਕਾਫੀ ਹੱਦ ਤੱਕ ਠੀਕ ਨੇ, ਪਰ ਜੋ ਪਹਿਲੂ ਉਹਨੂੰ ਨਹੀਂ ਦੱਸੇ ਗਏ ਉਹਨਾਂ 'ਤੇ ਵੀ ਮੈਂ ਚਾਨਣਾ ਪਾਊਂਗਾ ਕਿਸੇ ਟਾਈਮ। ਜਿਸ ਤਰ੍ਹਾਂ ਉਹ ਗੱਲ ਕਰਦੇ ਨੇ ਵੀ ਪਹਿਲੀ ਕੰਪਨੀ ਸਿੱਧੂ ਦਾ ਕਰਾਰ ਹੋਇਆ ਸੀ, ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਸਿੱਧੂ ਨੇ ਕਦੇ ਕਿਸੇ ਨੇ ਕਰਾਰ ਕੀਤਾ ਹੀ ਨਹੀਂ ਹੈ। ਜੇ ਸਿੱਧੂ ਕਰਾਰ ਕਰਨ ਵਾਲਾ ਹੁੰਦਾ ਤਾਂ ਸਿੱਧੂ ਮਰਦਾ ਕਾਹਤੋਂ। ਸਿੱਧੂ ਦੀ ਇੱਕੋ ਹੀ ਸੋਚਣੀ ਸੀ, ਮੈਂ ਲਿਖਦਾ, ਮੈਂ ਗਾਉਣਾ, ਮੈਂ ਮਿਊਜ਼ਿਕ ਦਿੰਦਾ, ਮੈਂ ਆਪਦਾ ਕੰਮ ਸਾਰਾ ਆਪ ਕਰਦਾ, ਮੈਂ ਕਿਸੇ ਨਾਲ ਸਾਈਨ ਕਿਉਂ ਹੋਵਾਂ। ਔਰ ਸਾਈਨ ਕਰਨ ਵਾਲੇ ਧੱਕੇ ਨਾਲ ਉਹਦੇ ਆਸੇ ਪਾਸੇ ਜਿਹੜੀਆਂ ਗਿਰਜਾਂ ਸੀਗੀਆਂ ਬਹੁਤ ਵਧੀਆ ਗੱਲ, ਉਹਨੂੰ ਤੰਗ ਕਰ ਰਹੀਆਂ ਸੀ ਪਿਛਲੇ 4 ਸਾਲ ਤੋਂ।
ਉਹੀ ਲੋਕ ਜਦੋਂ ਕੋਈ ਆਪਣਾ ਅਸਰ ਸਿੱਧੂ ਤੇ ਨਾ ਦਿਖਾ ਸਕੇ, ਸਿੱਧੂ ਨਿਰੰਤਰ ਆਪਣੇ ਫੀਲਡ ਦੇ ਵਿੱਚ ਅੱਗੇ ਵੱਧਦਾ ਗਿਆ, ਫਿਰ ਉਹਨੇ ਸਿੱਧੂ ਦੀ ਉਹਨਾਂ ਨੂੰ ਲੱਗਿਆ ਵੀ ਯਾਰ ਸਾਡੇ ਗਰੁੱਪ ਤੋਂ ਸਿੱਧੂ ਡਰਦਾ ਨਹੀਂ ਹੈ, ਸਿੱਧੂ ਬੜਾ ਬੇਵਾਕੀ ਨਾਲ ਥਾਪੀ ਮਾਰ ਕੇ ਗਾਣੇ ਗਾ ਰਿਹਾ, ਇਹਨੂੰ ਕੋਈ ਦੂਜਾ ਗੈਂਗਸਟਰ ਹਮ ਮਦਦ ਕਰਦਾ, ਕਿਉਂਕਿ ਸਿੱਧੂ ਤੇ ਤਾਂ ਅੰਦਾਜ਼ਾ ਲਾਈ ਬੈਠੇ ਸੀ ਵੀ ਇਹਦਾ ਬਾਪ ਤਾਂ 4-5 ਕਿੱਲਿਆਂ ਦਾ ਮਾਲਕ ਹੈ, ਇਹਦੀ ਤਾਂ ਇੰਨੀ ਪਾਂਤੀ ਹੈ ਨਹੀਂ ਵੀ ਸਿੱਧੂ ਇੰਨਾ ਕਾਰਗਰ ਸਾਬਤ ਹੋ ਜੂਗਾ, ਪਰ ਉਹਨੂੰ ਸਿੱਧੂ ਦੇ ਉੱਤੇ ਜਿੰਨੀ ਮਾਲਕ ਦੀ ਮਿਹਰ ਸੀ ਸ਼ਾਇਦ ਇਹਦਾ ਅੰਦਾਜ਼ਾ ਨਹੀਂ ਸੀ। ਵੀਰੋ ਸਿੱਧੂ ਦੇਖਣ ਨੂੰ ਆਮ ਤੌਰ ਤੇ 22-24 ਸਾਲ ਦਾ ਗੱਭਰੂ ਲੱਗਦਾ ਸੀ, ਪਰ ਮੈਨੂੰ ਕਦੇ ਕਦੇ ਲੱਗਦਾ ਬਾਪ ਹੋਣ ਦੇ ਨਾਤੇ ਵੀ ਉਹ ਇੱਕ ਰੱਬੀ ਰੂਹ ਸੀ। ਸਹੀ ਗੱਲ ਹੈ, ਉਹ ਤੁਰਿਆ ਫਿਰਦਾ ਇੱਕ ਪਾਰਸ ਸੀ, ਉਹਨੇ ਜਿਸ ਕਲਾਕਾਰ ਦੇ ਮੋਢੇ ਤੇ ਵੀ ਹੱਥ ਰੱਖਿਆ ਉਹ ਹਿੱਟ ਹੋ ਗਿਆ, ਜਿਹਦੇ ਕੋਲ ਉਹ ਜਾ ਕੇ ਬਹਿ ਗਿਆ ਜਿਹਦੇ ਨਾਲ ਸਾਰੇ ਬੰਦੇ ਆਪੋ ਆਪਣੇ ਫੀਲਡ ਦੇ ਵਿੱਚ ਕਾਮਯਾਬ, ਉਹਨੇ ਆਪਦੇ ਸਾਰੇ ਜ਼ਿਲ੍ਹੇ ਦੇ ਕਲਾਕਾਰਾਂ ਦੇ ਬਰਾਬਰ ਖੜਿਆ। ਇਹ ਤੇ ਬਿਲਕੁਲ ਫੈਕਟ ਕਾਲ ਹੈ ਕਿ ਕਲਾਕਾਰ ਮੇਰੇ ਜ਼ਿਲ੍ਹੇ ਕੀ ਸਿੱਧੂ ਮੂਸੇਵਾਲੇ ਨੇ ਜਿਹੜੇ ਕਲਾਕਾਰ ਨਾਲ ਕੋਲੈਬ ਕੀਤਾ, ਜੋ ਛੋਟੇ ਕਲਾਕਾਰਾਂ ਨੂੰ ਚੱਕਣ ਲਈ ਕੋਲੈਬ ਕੀਤਾ ਸੀ, ਉਹ ਬੰਦਾ ਇੱਕ ਗਾਣੇ ਬਾਅਦ ਹੀ ਹਿੱਟ ਹੈਗਾ ਸੀ ਬਿਲਕੁਲ। ਭਾਵੇਂ ਤੁਸੀਂ ਕਿਸੇ ਦਾ ਵੀ ਨਾਮ ਲੈ ਲਓ, ਮੈਂ ਨਾਮ ਨਹੀਂ ਲੈਣਾ ਚਾਹਾਂਗਾ, ਪਰ ਤੁਸੀਂ ਜਿੰਨੇ ਵੀ ਗਾਣੇ ਸੁਣੋ, ਮਤਲਬ ਮੂਸ ਟੇਪ ਜਾਂ ਹੋਰ ਵੀ ਉਹਨਾਂ ਦੇ ਸਿੰਗਲ ਟਰੈਕ ਸੌਂਗ ਸੁਣ ਲਓ, ਜਿਨ੍ਹਾਂ ਨਾਲ ਵੀ ਇੱਕ ਵਾਰ ਉਹਨਾਂ ਨੇ ਕੋਲੈਬ ਕੀਤਾ ਅਤੇ ਉਹਦਾ ਜੋ ਅਗਲਾ ਗਾਣਾ ਆਇਆ ਉਹ ਟ੍ਰੈਂਡਿੰਗ ਯੂਟਿਊਬ 'ਤੇ, ਬਿਲਬੋਰਡ 'ਤੇ, ਜਿੱਥੇ ਵੀ ਉਹ ਟ੍ਰੈਂਡਿੰਗ, ਉਹ ਬੰਦਾ ਫਿਰ ਹਿੱਟ ਹੈ। ਵਾਰ ਇੱਕ ਵਾਰ ਕੋਲੈਬ ਕਰਨ ਦੀ ਗੱਲ ਸੀ ਬਸ ਸਿੱਧੂ ਮੂਸੇਵਾਲੇ ਨਾਲ, ਮਤਲਬ ਐਸੀ ਇੱਕ ਹਾਈਪ ਬਣੀ ਹੋਈ ਸੀ ਕਿ ਜਿਨ੍ਹਾਂ ਨਾਲ ਵੀ ਕੋਲੈਬ ਕਰ ਲੈਣ ਉਹ ਬੰਦਾ ਹਿੱਟ ਹੈਗਾ ਫਿਰ ਉਹਦੇ ਬਾਅਦ। ਇਹੋ ਜਿਹਾ ਕਹਿੰਦੇ ਅੱਜ ਵੀ ਸਾਰੇ ਜਵਾਕ ਵਧੀਆ ਪਿਆਰ ਕਰਦੇ, ਉਹ ਹਰ ਉਹਦਾ ਸੁਭਾਅ ਸੀ ਜਿਹੜਾ ਵੀ ਉਹਦੇ ਕੋਲ ਚੱਲ ਕੇ ਆ ਗਿਆ, ਕਦੇ ਉਹਨੇ ਸਿੱਧੂ ਨੇ ਘਰੋਂ ਇਹ ਨਹੀਂ ਹੋਇਆ ਵੀ ਚੱਲ ਕੋਈ ਨਾ, ਜੇ ਕਿਤੇ ਕੋਈ ਤੱਤਾ ਠੰਡਾ ਹੋਇਆ ਵੀ ਹੈ ਚੜ੍ਹਦੇ ਇਸ ਗੱਲ ਨੂੰ, ਜੰਮਦਾ ਕੋਈ ਬੇਨਾ ਸਿਆਣਾ ਨਹੀਂ ਹੁੰਦਾ, ਆਪਾਂ ਸਾਰੇ ਆ ਕੇ ਸਮਾਜ 'ਚ ਸਿੱਖਦੇ ਹਾਂ, ਰੋਜ਼ ਗਲਤੀਆਂ ਕਰਦੇ ਹਾਂ ਰੋਜ਼ ਸਿੱਖਦੇ ਹਾਂ, ਪਰ ਇਹਨਾਂ ਨੇ ਸਿੱਧੂ ਦੀਆਂ ਸ਼ਿਕਾਇਤਾਂ ਉਹਨਾਂ ਗੈਂਗਸਟਰਾਂ ਕੋਲ, ਬਾਈ ਸਿੱਧੂ ਤਾਂ ਆਇਆ, ਬਾਈ ਸਿੱਧੂ ਤਾਂ ਆਇਆ, ਦੇਖ ਸਿੱਧੂ ਤਾਂ ਡਰਦਾ ਹੀ ਨਹੀਂ ਹੈ, ਜੇ ਸਿੱਧੂ ਦੇ ਲਫ਼ਜ਼ ਵੀ ਇਸ ਤਰ੍ਹਾਂ ਦਾ ਲਿਖਤਾ ਤਾਂ ਉਦੋਂ ਵੀ ਉਹ ਜਿਸ ਬੰਦੇ ਕੋਲ ਜਾ ਕੇ ਉਹਨੂੰ ਬਣਾ ਸਕਦੇ ਸੀ ਉਹਦੇ ਕੋਲ ਸ਼ਿਕਾਇਤਾਂ ਲਾਈਆਂ, ਜਿਵੇਂ ਪਿਛਲੇ ਗਾਣੇ ਦੇ ਵਿੱਚ ਉਹਨੇ ਲਿਖਤਾ ਸੀਗਾ ਸਭੇ ਨਾਲ ਜਨਾਨੀ ਸਾਲਾ ਮੱਤਾਂ ਦੇਵੇ ਮੈਨੂੰ, ਉਹ ਵੀ ਇਹਨਾਂ ਨੇ ਸਰਕਾਰਾਂ ਤੱਕ ਗੱਲ ਪਹੁੰਚਾਈ ਸੀ, ਤੁਹਾਨੂੰ ਕਹੀ ਆ ਗੱਲ ਤਾਂ ਉਹਨੇ, ਮਤਲਬ ਇਸ ਤਰ੍ਹਾਂ ਉਹਦੇ ਹਰੇਕ ਗਾਣੇ ਦੇ ਵਿੱਚੋਂ ਸ਼ਬਦ ਚੱਕ ਚੱਕ ਕੇ ਉਹਦਾ ਵਿਰੋਧ ਜਿੰਨਾ ਵੱਧ ਤੋਂ ਵੱਧ ਕਰ ਸਕਦੇ ਸੀ ਗੈਂਗਸਟਰਾਂ ਕੋਲ, ਲੀਡਰਾਂ ਕੋਲ, ਇਹਨਾਂ ਨੇ ਕਰਿਆ, ਔਰ ਇਹ ਤਦ ਤੱਕ ਲੱਗੇ ਰਹੇ ਜਦ ਤੱਕ ਸਿੱਧੂ ਨੂੰ ਮਰਵਾ ਨਹੀਂ ਦਿੱਤਾ। ਹੁਣ ਸ਼ਗਨਪ੍ਰੀਤ ਦੇ ਉੱਤੇ ਗੱਲ ਆਉਂਦੀ ਹੈ, ਸ਼ਗਨਪ੍ਰੀਤ ਸਿੱਧੂ ਨੂੰ 1 ਸਾਲ ਪਹਿਲਾਂ ਤੋਂ ਜਾਣਨ ਲੱਗਿਆ, ਜਿਵੇਂ ਤੁਸੀਂ ਆਏ ਉਹਦੇ ਕੋਲ ਹਜ਼ਾਰਾਂ ਲੋਕ ਆਉਂਦੇ ਜੀ ਫੋਟੋ ਖਿਚਾਉਣ, ਸ਼ਗਨਪ੍ਰੀਤ ਵੀ ਆਇਆ, ਪਹਿਲਾਂ ਕਿਸੇ ਹੋਰ ਮੁੰਡੇ ਦੇ ਨਾਲ ਆਇਆ ਸੀ, ਹੌਲੀ ਹੌਲੀ ਜਾਣ ਪਹਿਚਾਣ ਜੀ ਹੋ ਗਈ, ਉਹ 1-2 ਸ਼ੋਆਂ 'ਤੇ ਵੀ ਨਾਲ ਚਲਾ ਗਿਆ ਤਾਂ ਉਹਨੂੰ ਸਾਡਾ ਮੈਨੇਜਰ ਬਣਾਤਾ, ਜਦਕਿ ਸਾਡਾ ਮੈਨੇਜਰ ਅੱਜ ਵੀ ਔਫੀਸ਼ੀਅਲ ਦੇ ਬੰਟੀ ਬੈਂਸ ਹੈ, ਔਰ ਪਿਛਲੇ 4-5 ਸਾਲ ਤੋਂ ਉਹੀ ਬੰਦਾ ਕੰਮ ਦੇਖ ਰਿਹਾ ਸੀ, ਦੱਸਾਂ ਕਿਸੇ ਪੈਸੇ ਦੇ ਵਿੱਚ ਇਨਵੋਲਵਮੈਂਟ, ਕਿਤੇ ਸ਼ੋਅ ਬੁੱਕ ਕਰਨ ਦੇ ਵਿੱਚ, ਕਿੱਥੇ ਦੱਸੋ ਸ਼ਗਨਪ੍ਰੀਤ ਜੀ, ਬੜੀ ਸੋਚੀ ਸਮਝੀ ਸਾਜਿਸ਼ ਦੇ ਅਧੀਨ ਲੋਕਾਂ ਨੇ ਇੰਟਰਵਿਊਆਂ ਕੀਤੀਆਂ, ਔਰ ਇੰਟਰਵਿਊਆਂ ਨੂੰ ਤਦ ਤੱਕ ਪਬਲਿਸ਼ ਸੋਸ਼ਲ ਮੀਡੀਆ 'ਤੇ ਅਪਲੋਡ ਕਰਦੇ ਰਹੇ ਜਦ ਤੱਕ ਗੈਂਗਸਟਰਾਂ ਦੇ ਮਨ ਦੇ ਵਿੱਚ ਉਹ ਗੱਲ ਜਚਾਉਣ ਦੇ ਵਿੱਚ ਕਾਮਯਾਬ ਨਹੀਂ ਹੋ ਗਏ, ਇਹ ਸਿੱਧੂ ਹੀ ਇੱਕ ਜਿਹੜਾ ਕਿਸੇ ਤੋਂ ਡਰਦਾ ਨਹੀਂ ਹੈ, ਉਹਨੂੰ ਦੂਜੇ ਗੈਂਗਸਟਰ ਮਦਦ ਕਰਦੇ, ਉਹਨੂੰ ਜੇ ਕਰਦੇ ਬਹੁਤ ਕਰਦੇ, ਆਪਣੀ ਜੋ ਘਟੀਆ ਸੋਚ ਸੀ ਉਹਨੂੰ ਫੈਲਾਉਣ ਦੇ ਕੋਈ ਕਸਰ ਨਹੀਂ ਛੱਡੀ ਉਹਨਾਂ ਨੇ, ਇਹੀ ਕਾਰਨ ਬਣਿਆ ਸਿੱਧੂ ਦੀ ਮੌਤ ਦਾ। ਜੇ ਸਾਡੇ 'ਤੇ ਕੋਈ ਐਲੀਗੇਸ਼ਨ ਲੱਗਦੇ, ਸਾਡੇ ਬੱਚੇ ਦੇ ਵਿੱਚ ਕੋਈ ਨੁਕਸ ਹੁੰਦਾ ਤਾਂ ਪੁਲਿਸ ਸਾਨੂੰ ਸੰਮਣ ਕਰਦੀ ਜ਼ਰੂਰ, ਸਾਰੇ ਗੈਂਗਸਟਰ ਆਏ ਉਹਨਾਂ ਦਾ ਰਿਮਾਂਡ ਲਿਆ ਪੁਲਿਸ ਨੇ ਸਾਰਿਆਂ ਤੋਂ ਬੜੀ, ਸਾਡੇ ਤਾਂ ਖਿਲਾਫ਼ ਸਿੱਧੂ ਦੇ ਕਈ ਅਫਸਰ ਵੀ ਇੰਨਾ ਪਿਆਰ ਕਰਦੇ ਸੀ ਜਿਹੜੇ ਕਹਿੰਦੇ ਸੀ ਵੀ ਤੂੰ ਲੈ ਸਿੱਧੂ ਸਿੱਧੂ ਦਾ ਨਾਂ ਲੈ, ਪਰ ਜੇ ਅਗਲਿਆਂ ਨੇ ਫਿਰ ਵੀ ਨਹੀਂ ਲਿਆ, ਫਿਰ ਇਹਨਾਂ ਨੇ ਗੈਂਗਸਟਰਾਂ ਕੋਲ ਜਾ ਵੜੇ, ਸ਼ਗਨਪ੍ਰੀਤ ਨੂੰ ਸਾਡਾ ਮੈਨੇਜਰ ਬਣਾਤਾ। ਸੋ ਵੀਰੋ ਇੱਕ ਸਾਧਾ ਵਰਗਾ ਬੱਚਾ ਇਹਨਾਂ ਦੀਆਂ ਬੇਈਮਾਨਾਂ ਦੀਆਂ ਘਟੀਆ ਸਕੀਮਾਂ ਦੇ ਤਹਿਤ ਦੀ ਭੇਂਟ ਚੜ੍ਹ ਗਿਆ। ਹੁਣ ਜੇ ਤਾਂ ਆਪਾਂ ਜਸਟਿਸ ਦੀ ਗੱਲ ਕਰਦੇ ਹਾਂ, ਜਸਟਿਸ ਜੇ ਤਾਂ ਇਕੱਲਾ ਗੋਲੀ ਚਲਾਉਣ ਵਾਲਾ ਦੋਸ਼ੀ ਹੈ, ਇਹ ਤਾਂ ਜਸਟਿਸ ਲਗਭਗ ਨੇੜੇ ਤੇੜੇ ਹੈ,
ਕਿਉਂਕਿ 2 ਦਿਨ ਬਾਹਰ ਬੈਠੇ ਨੇ, ਇੱਕ ਮੁੰਡੀ ਉਹ ਪਕੜਨਾ ਰਹਿ ਗਿਆ, 2 ਦਾ ਐਨਕਾਊਂਟਰ ਹੋ ਗਿਆ। ਪਰ ਇਹ ਜਸਟਿਸ ਨਹੀਂ ਹੈਗਾ। ਜਸਟਿਸ ਉਹ ਲੋਕ ਨੇ ਜਿਨ੍ਹਾਂ ਨੇ ਇਹੋ ਜਿਹੇ ਹਾਲਾਤ ਬਣਾਏ। ਸਿੱਧੂ 6 ਸਾਲ ਤੋਂ ਲੈ ਕੇ 19 ਸਾਲ ਦੇ ਬੱਚਿਆਂ ਦੇ ਮਨ ਦੇ ਉੱਤੇ ਇੱਕ ਮੈਪ ਬਣ ਕੇ ਉਭਰ ਗਿਆ ਸੀ। ਅਗਲੇ 10-20 ਸਾਲਾਂ ਖਾਤਰ ਸਿੱਧੂ ਨੂੰ ਸਿੱਖ ਕਮਿਊਨਿਟੀ ਨੇ ਸਹੀ ਗੱਲ ਹੈਗੀ ਕਿ ਮਤਲਬ ਜਿਨ੍ਹਾਂ ਨੇ ਗੋਲੀ ਚਲਾਈ ਉਹਨਾਂ ਨੂੰ ਤਾਂ ਪੈਸੇ ਮਿਲਣੇ ਹੋਣਗੇ ਕਿ ਹਾਂ ਕਿ ਮੂਸੇ ਵਾਲੇ ਨੂੰ ਮਾਰਨਾ ਹੈ, ਕਰ ਲਓ। ਪਰ ਜਿਨ੍ਹਾਂ ਨੇ ਪੂਰਾ ਪਲਾਨ ਬਣਾਇਆ ਕਿ ਹਾਂ ਇਹਨੂੰ ਕੈ ਮਤਲਬ ਕੀ ਰੀਜ਼ਨ ਬਣਾਇਆ, ਜਿਨ੍ਹਾਂ ਨੇ ਪਲਾਨ ਬਣਾਇਆ, ਮੇਨ ਤਾਂ ਉਹ ਹੈਗੇ ਨੇ ਨਾ ਕਿ ਉਹਨਾਂ ਨੇ ਇਹ ਸੋਚਿਆ ਕਿ ਹਾਂ ਮਰਵਾਉਣਾ ਸਿੱਧੂ ਮੂਸੇ ਵਾਲੇ ਨੂੰ, ਅਤੇ ਜਸਟਿਸ ਸਾਨੂੰ ਤਾਂ ਹੀ ਮਿਲੂਗਾ ਕਿ ਜਦ ਉਹ ਲੋਕ ਫੜੇ ਜਾਣ। ਉਹਨਾਂ ਨੂੰ ਕੀ ਹੈ, 2 ਉਹਨਾਂ ਨੇ ਐਨਕਾਊਂਟਰ ਕਰਤੇ ਨੇ, ਅਤੇ ਨਾਲ ਹੀ ਇੱਕ ਬਾਹਰ ਹੈਗਾ, ਉਹ ਵੀ ਫੜ ਜਾਣਗੇ, ਇੱਕ ਅੰਦਰ ਹੈਗਾ, ਅਤੇ ਉਹ ਤਾਂ ਕੋਈ ਵੱਡੀ ਗੱਲ ਨਹੀਂ ਹੋਈ। ਅਤੇ ਮਤਲਬ ਜੋ ਮੇਨ ਹੈ ਜਿਨ੍ਹਾਂ ਨੇ ਪੂਰਾ ਪਲਾਨ ਕੀਤਾ ਜਾਂ ਪੂਰਾ ਸਭ ਬਣਾਈ ਕਿ ਹਾਂ ਕਿ ਕੀ ਪਲਾਨ ਹੈ, ਕਿੱਥੇ ਬਣਨਾ, ਕਿਵੇਂ ਕੀ ਕਰਨਾ, ਮੇਨ ਤਾਂ ਉਹ ਬੰਦੇ ਹੈਗੇ ਨੇ ਜਿਨ੍ਹਾਂ ਨੇ ਇਹ ਸੋਚ ਬਣਾਈ ਕਿ ਹਾਂ ਮੂਸੇ ਵਾਲੇ ਨੂੰ ਮਰਵਾਉਣਾ। ਗੱਲ ਤਾਂ ਸਹੀ ਕਰ ਰਹੇ ਨੇ ਸਰ। ਵੀ ਭਾਈਚਾਰੇ ਨੇ ਕਮੂਲ ਲਿਆ ਸੀ, ਬੇਸ਼ੱਕ ਮੇਰਾ ਪੁੱਤ ਸ਼ਕਲੋਂ ਇੰਨਾ ਸੋਹਣਾ ਨਹੀਂ ਸੀ, ਪਰ ਲੋਕਾਂ ਨੇ ਉਹਨੂੰ ਕਬੂਲ ਲਿਆ ਸੀ। ਉਹਦੇ ਸਿਰ ਤੇ ਪੱਗ, ਉਹਦੇ ਸਿਰ ਤੇ ਕੇਸ, ਤੇ ਸੱਚੀ ਗੱਲ ਲਿਖਣੀ, ਸੱਚੀ ਗਾਉਣੀ, ਔਰ ਉਹ ਤੋਂ ਪਿੱਛੇ ਹਟ ਕੇ ਦੋਗਲੀਆਂ ਗੱਲਾਂ ਨਾ ਕਰਨੀਆਂ। ਸ਼ਾਇਦ ਉਹਦਾ ਲਿਵਿੰਗ ਸਟੈਂਡਰਡ ਜੋ ਡਾਊਨ ਟੂ ਅਰਥ ਰਹਿ ਕੇ ਘਰੇ ਖੇਤੀ ਕਰਨੀ, ਬਿਲਕੁਲ ਇਹ ਲੋਕਾਂ ਨੂੰ ਭਾ ਗਏ ਸੀ, ਚੰਗੇ ਲੱਗਦੇ ਸੀ। ਮੈਂ ਕਈ ਹਰਿਆਣਾ ਦੀ ਜਾਟ ਦੇ ਮੈਂ ਦੇਖੇ ਵਿਚਾਰੇ, ਮੈਂ ਦੇਖਿਆ ਭਾਈ ਉਸਕਾ ਛੋਰੇ ਕਾ ਜੋ ਖੇਤੀ ਕਰਨ ਦਾ ਢੰਗ ਹੈ ਉਹ ਅੱਛਾ ਲੱਗ। ਜੋ ਜਾਟ ਬਾਈ ਜਿਹਨਾਂ ਨੇ ਕਦੇ ਗਾਣੇ ਨਹੀਂ ਸੁਣੇ ਹੋਣੇ ਬਜ਼ੁਰਗਾਂ ਨੇ, ਮੈਂ ਉਹ ਗੱਲਾਂ ਕਰਦੇ ਸੁਣਿਆ। ਉਹਨਾਂ ਨੂੰ ਉਹਦਾ ਰਹਿਣਾ ਸਹਿਣਾ, ਉਹਦਾ ਪਰਿਵਾਰ ਨਾਲ ਮਿਲ ਜੁਲ ਕੇ ਰਹਿਣਾ, ਮਾਂ ਬਾਪ ਦੇ ਕੋਲੇ ਰਹਿਣਾ, ਇਹੋ ਜਿਹੇ ਵਿਕਸਿਤ ਮੁਲਕਾਂ ਦੀਆਂ ਨਾਗਰਿਕਤਾਵਾਂ ਨੂੰ ਠੁਕਰਾ ਕੇ ਆਪਦੇ ਨਗਰ ਖੇੜੇ ਦੇ ਵਿੱਚ ਬੈਠਣਾ, ਇਹ ਚੀਜ਼ਾਂ ਸ਼ਾਇਦ ਕਈ ਲੋਕਾਂ ਨੂੰ ਉਹਦੀ ਗਾਇਕੀ ਨਾਲੋਂ ਵੀ ਜ਼ਿਆਦਾ ਚੰਗੀਆਂ ਲੱਗਦੀਆਂ। ਸੋ ਵੀਰੋ, ਜਿਹੜੇ ਮੌਜੂਦਾ ਹਾਲਾਤ ਨੇ, ਇੱਥੇ ਸਰਕਾਰ ਘੱਟ ਮੁਸਲ ਲੋਕ ਤਾਂ ਦਾ ਰਾਜ ਜਾ ਰਹਾ ਨਜ਼ਰ ਸੀ ਆਉਂਦਾ ਕਿ ਉਹ ਆਪਣੇ ਪੂਰੇ ਡਾਊਨ ਟੂ ਅਰਥ ਰਹਿੰਦੇ ਸੀ। ਮਤਲਬ ਅਗਰ ਜੇ ਉਹ ਚਾਹੁੰਦੇ ਤਾਂ ਉਹ ਕਨੇਡਾ ਰਹਿ ਲੈਂਦੇ ਜਾਂ ਕਿਸੇ ਬਾਹਰ ਦੀ ਵੀ PR ਲੈ ਸਕਦੇ ਸੀ, ਕਿਉਂਕਿ ਉਹ ਅਗਲੇ ਕੋਲ ਇੰਨਾ ਪੈਸਾ ਅਗਲਾ ਬਿਲਬੋਰਡ 'ਤੇ ਛਾਇਆ ਹੋਇਆ ਸੀ, ਪਰ ਉਹ ਤਾਂ ਵੀ ਆਪਣੇ ਪਿੰਡ 'ਤੇ ਰਹਿੰਦੇ ਸੀ, ਜੋ ਕਿ ਬਹੁਤ ਵੱਡੀ ਗੱਲ ਹੈਗੀ। ਆਪਣੇ ਮਾਂ ਪਿਓ ਨਾਲ ਰਹਿਣਾ, ਪਿੰਡ 'ਚ ਰਹਿਣਾ, ਇੰਨੇ ਵੱਡੇ ਗਾਇਕ ਹੋ ਕੇ ਕਿ ਲੋਕ ਕਿ ਬਾਹਰ ਦੇ ਲੋਕ ਤੁਹਾਡੇ ਪਿੰਡ ਆ ਰਹੇ ਤੁਹਾਡਾ ਕੋਲੈਬ ਕਰਨ ਲਈ, ਅਤੇ ਉਹੀ ਚੀਜ਼ਾਂ ਹੈਗੀਆਂ ਨੇ ਜੋ ਮੂਸੇਵਾਲੇ ਦੀ ਸਭ ਨੂੰ ਸ਼ਾਇਦ ਪਸੰਦ ਹੈਗੀਆਂ ਸੀ, ਅਤੇ ਪਰ ਹੁਣ ਮੂਸੇਵਾਲਾ ਸਾਡੇ ਵਿੱਚ ਹੀ ਨਹੀਂ ਹੈਗਾ। ਪੂਰੇ ਬਾਲੀਵੁੱਡ ਦੇ ਵਿੱਚ, ਪੂਰੇ ਕਬੱਡੀ ਜਗਤ ਦੇ ਉੱਤੇ ਇਹਨਾਂ ਦਾ ਕਬਜ਼ਾ ਹੋ ਚੁੱਕਿਆ ਹੈ। ਇਹ ਜਿਹੜੇ ਖਿਡਾਰੀ ਨੂੰ ਕਹਿੰਦੇ ਕਿਹੜੇ ਕਲੱਬ 'ਚ ਖੇਲਣਾ, ਉੱਥੇ ਖਿਡਾਰੀ ਖੇਲ ਸਕਦਾ, ਦੂਜੀ ਜਗ੍ਹਾ 'ਤੇ ਨਹੀਂ ਜਾਂਦਾ। ਕਿਹੜੇ ਕਲਾਕਾਰ ਨੇ ਕਿੱਥੇ ਸ਼ੋਅ ਲਾਉਣਾ, ਕਿਹੜੀ ਫਿਲਮ ਨੂੰ ਕਿਹੜਾ ਗਾਣਾ ਦੇਣਾ, ਇਹ ਡਿਸਾਈਡ ਕਰਦੇ। ਆਹੀ ਸਾਡੀਆਂ ਦੁਸ਼ਮਣੀਆਂ ਸੀ ਵੀਰੋ, ਅਸੀਂ ਨਹੀਂ ਕਿਸੇ ਦੀ ਮੰਨੀ, ਟਿੱਚ ਕਰਕੇ ਸਿੱਧੀ ਗੱਲ ਹੈ। ਜਿਉਂ ਗਿਆ ਮੇਰਾ 5, ਜਿਉਂ ਗਿਆ ਮੇਰਾ 4 ਸਾਲ, ਗੱਲ ਬੱਬਰ ਸ਼ੇਰ ਧੋਣ ਚੱਕ ਕੇ ਜਿਉਂਿਆ, ਕਿਸੇ ਸਾਲੇ ਦੀ ਈਨ ਨਹੀਂ ਮੰਨੀ, ਚਾਹੇ ਕੋਈ ਗੈਂਗਸਟਰ ਆਪਦੇ ਆਪ ਨੂੰ ਵੱਡਾ ਸਮਝੇ ਚਾਹੇ ਛੋਟਾ ਸਮਝੇ, ਸਾਨੂੰ ਕਿਸੇ ਤੋਂ ਕੋਈ ਘਬਰਾਹਟ ਨਹੀਂ, ਨਾ ਮੇਰੇ ਪੁੱਤਰੇ ਮੰਨੀ ਹੈ, ਨਾ ਮੈਂ ਮੰਨਾਂ ਜਿਉਂਦੇ ਰਹੇ। ਮੈਂ ਕਿਆ ਬਾਤ, ਤੁਸੀਂ ਤੁਹਾਡੇ ਕੋਲ ਬੰਦੂਕਾਂ ਨੇ, ਜਦੋਂ ਮਰਜ਼ੀ ਅਤੇ ਉਹ ਜਿੱਥੇ ਮਰਜ਼ੀ ਮਿਲ ਸਕਦੇ ਹੋ, ਮੈਨੂੰ ਕਿਸੇ ਗੱਲ ਤੋਂ ਕੋਈ ਘਬਰਾਹਟ ਨਹੀਂ। ਕਿਆ ਅਸੀਂ ਬਾਤ ਜ਼ਿੰਦਗੀ ਹੈ, ਸਾਨੂੰ ਕਿਆ ਬਾਤ ਪਰਮਾਤਮਾ ਹੈ, ਕੀ ਨੇ ਗੱਲ ਕਹੀ ਹੈ। ਮਤਲਬ ਜੇ ਅਣਖਾਂ ਨਾਲ ਮੇਰਾ ਪੁੱਤ ਜੀਉ ਕੇ ਗਿਆ ਤਾਂ ਮੈਂ ਵੀ ਅਣਖ ਨਾਲ ਹੀ ਜੀਵਾਂਗਾ। ਕਿਆ ਬਾਤ ਹੈ, ਕਿੰਨੀ ਸੋਹਣੀ ਗੱਲ ਬੋਲੀ ਹੈ। ਸਾ ਥੋੜੇ ਕੀ ਬਾਲੇ ਕੀ, ਕਿਆ ਜਿੰਨਾ ਚਿਰ ਉਹਦਾ ਹੁਕਮ ਹੈ ਆਜ਼ਾਦੀ ਨਾਲ ਰਹਾਂਗੇ, ਧੌਣ ਚੱਕ ਕੇ ਜਿਉਵਾਂਗੇ ਜਿਵੇਂ ਮੇਰਾ ਪੁੱਤ ਜਿਉਂ। ਕੋਈ ਜਾਣ ਲੱਗਿਆ ਬਦਨਾਮੀ ਨਹੀਂ ਖਟ ਕੇ ਗਿਆ, ਕਿਸੇ ਦਾ ਅਲਾਂਭਾ ਨਹੀਂ ਲੈ ਕੇ ਗਿਆ, ਕਿਸੇ ਧੀ ਭੈਣ ਤੋਂ ਕਦੇ ਝਿੜਕਾਂ ਨਹੀਂ ਖਾਧੀਆਂ। ਕਿਆ ਬਾਤ, ਔਰ ਹਰੇਕ ਦੀ ਇੰਟਰਵਿਊ ਵੀ ਕੀਤੀ ਹੈ, ਕਦੇ ਐਂਕਰ ਵਾਲਾ ਅੱਖ ਭਰ ਕੇ ਨਹੀਂ ਝਾਕਿਆ, ਮੇਰੇ ਪੁੱਤ ਨੇ ਕਦੇ ਕਿਸੇ ਦੇ ਸਿਰਾਂ ਤੋਂ ਚੁੰਨੀਆਂ ਨਹੀਂ ਲਾਈਆਂ ਗਾਣਿਆਂ ਦੇ, ਕਿਸੇ ਧੀ ਭੈਣ ਦੇ ਲੱਕ ਨਹੀਂ ਮਿਲੇ ਮੇਰੇ ਪੁੱਤ ਨੇ ਕਦੇ। ਮੈਨੂੰ ਮਾਣ ਹੈ ਉਹਨੇ ਉਹੀ ਗਾਇਆ ਜੋ ਜਿਹਦੀ ਸਾਡੇ ਵਿਰਸੇ ਨੇ ਇਜਾਜ਼ਤ ਦਿੱਤੀ, ਸਾਡੇ ਧਰਮ ਨੇ ਇਜਾਜ਼ਤ ਦਿੱਤੀ, ਸਾਡੇ ਭਾਈਚਾਰੇ ਨੇ ਇਜਾਜ਼ਤ ਦਿੱਤੀ। ਔਰ ਉਹਦੇ ਗਾਣੇ ਹੁਣ ਤਾਂ ਸਿੱਧੂ ਨੂੰ 3 ਮਹੀਨੇ ਜਾਣ ਗਏ ਨੂੰ ਵੀ ਹੋ ਗਏ, ਹੁਣ ਚਲਾ ਕੇ ਦੇਖ ਲਓ ਹੁਣ ਤੁਹਾਡੇ ਕਿੰਨੇ ਕੁ ਚੱਲਦੇ। ਤੁਸੀਂ ਤਾਂ ਪਾਸੇ ਗਿਣੀ ਮਥੀ ਸਾਜਿਸ਼ ਨਾ ਕਰਤਾ ਕਈ ਕਲਾਕਾਰਾਂ ਨੇ, ਹੁਣ ਤਾਂ ਮੈਦਾਨ ਵਿਹਲਾ, ਹੁਣ ਤਾਂ ਬੇਟਾ ਗਿਆ। ਵੀਰੋ ਇੱਥੇ ਸੱਚ ਚੱਲਣਾ, ਮੈਨੂੰ ਖੁਸ਼ੀ ਇਸ ਗੱਲ ਦੀ
ਕਿ ਤੁਸੀਂ ਲੋਕਾਂ ਦੇ ਸੱਚ ਨੂੰ ਪਛਾਣਿਆ ਔਰ ਆਪਾਂ ਆਪਦਾ ਜਿਹੜਾ ਕਿਰਦਾਰ ਬੱਚਾ ਸ਼ੁਰੂ ਕਰਕੇ ਗਿਆ ਇਹਨੂੰ ਆਪਾਂ ਰੈਗੂਲਰ ਰੱਖਾਂਗੇ ਅੱਗੇ ਤੁਹਾਡੇ ਨਾਲ ਮੇਰਾ ਵਾਅਦਾ ਹੈ ਉਹਦਾ ਬੜਾ ਮੈਟਰ ਆਪਣੇ ਕੋਲ ਲਿਖਿਆ ਪਿਆ ਇਹਨਾਂ ਨੂੰ ਆਪਾਂ ਨੇੜੇ ਨਹੀਂ ਫਟਕਣ ਦਿੰਦੇ ਹਾਲੇ ਤੱਕ ਵੀ ਬੇਸ਼ੱਕ ਉਹ ਸਰੀਰਕ ਤੌਰ 'ਤੇ ਆਪਣੇ ਵਿੱਚ ਨਹੀਂ ਰਿਹਾ ਉਹਦੇ ਗਾਣੇ ਬਿਲਕੁਲ 6 ਮਹੀਨਿਆਂ ਬਾਅਦ ਕੱਢੀਏ 4 ਬਾਅਦ ਕੱਢੀਏ ਐਵੇਂ ਜਿਵੇਂ ਚੱਲਣਗੇ ਹਲੇ 5-10 ਸਾਲ ਤਾਂ ਇਹਨੂੰ ਕਦੇ ਤੁਸੀਂ ਭੁੱਲ ਜਾਓ ਹਲੇ ਸਿੱਧੂ 10 ਸਾਲ ਜਾਊਗਾ ਘੱਟੋ ਘੱਟ ਤੋ ਤੁਸੀਂ ਸਾਰਿਆਂ ਨੇ ਮੇਰੇ ਪਹਾੜ ਜੀ ਦੇ ਦੁੱਖ ਦੇ ਫਾਦਰ ਨੇ ਕਿਹਾ ਕਿ ਭਾਵੇਂ ਉਹ ਸਿੱਧੂ ਮੂਸੇਵਾਲਾ ਸਾਡੇ ਦੇ ਸਰੀਰਕ ਤੌਰ 'ਤੇ ਨਹੀਂ ਹੈ ਪਰ ਉਹ ਆਪਣੇ ਗਾਣਿਆਂ ਦਾ 10 ਤੋਂ 15 ਸਾਲ ਸਾਡੇ 'ਤੇ ਜਿਉਂਦਾ ਰਹੂਗਾ। ਮਤਲਬ ਤੁਸੀਂ ਸੋਚ ਸਕਦੇ ਕਿ ਮਤਲਬ ਸਿੱਧੂ ਮੂਸੇਵਾਲਾ ਨੇ ਕਿੰਨਾ ਲਿਖਿਆ ਹੋਣਾ, ਕਿੰਨਾ ਉਹਨਾਂ ਕੋਲ ਰਿਕਾਰਡਸ ਪਏ ਹੋਣੇ ਨੇ ਉਹਨਾਂ ਦੇ, ਕਿ ਉਹ ਇੱਕ ਠੋਕ ਕੇ ਕਹਿ ਰਹੇ ਨੇ ਕਿ 10 ਤੋਂ 15 ਸਾਲ ਮੂਸੇਵਾਲੇ ਨੂੰ, ਮੂਸੇਵਾਲੇ ਦੀ ਸੋਚ ਅਤੇ ਮੂਸੇਵਾਲੇ ਦੇ ਗਾਣੇ ਕੋਈ ਮੁਕਾ ਨਹੀਂ ਸਕਦਾ, ਜੋ ਕਿ ਬਹੁਤ ਵਧੀਆ ਗੱਲ ਹੈਗੀ। ਮਤਲਬ ਪੂਰਾ ਪ੍ਰਿਪੇਅਰ ਸੀ ਮੂਸੇਵਾਲਾ ਵੀ ਜੇ ਕੱਲ੍ਹ ਨੂੰ ਕੁਛ ਹੋ ਜਾਏ ਤਾਂ ਮੇਰੇ ਗਾਣੇ ਤਾਂ ਵੀ ਆਉਣਗੇ। ਮੇਰੇ ਭੈਣ ਭਾਈ, ਬੇਸ਼ੱਕ ਮੇਰਾ ਤੁਹਾਡੇ ਨਾਲ ਕੋਈ ਦੁਨਿਆਵੀ ਰਿਸ਼ਤਾ ਨਾ ਹੋਵੇ, ਪਰ ਤੁਸੀਂ ਉਸ ਤੋਂ ਵੀ ਵੱਧ ਕੇ ਮੇਰਾ ਸਾਰਿਆਂ ਨੇ ਸਾਥ ਦਿੱਤਾ, ਮੇਰੇ ਪਰਿਵਾਰ ਦਾ ਕਣ ਕਣ ਤੁਹਾਡਾ ਕਰਜ਼ਦਾਰ ਹੈ ਔਰ ਮੈਂ ਤੁਹਾਡੇ ਤੋਂ ਉਮੀਦ ਰੱਖਦਾ ਅੱਗੇ ਵੀ ਦਾਸ ਕਿਤੇ ਤੁਹਾਨੂੰ ਆਵਾਜ਼ ਦੇਵੇ, ਮੇਰੇ ਸਿਰ 'ਤੇ ਹੱਥ ਰੱਖਿਓ ਤਾਂ ਜੋ ਸਿੱਧੂ ਦੇ ਅਧੂਰੇ ਕੰਮ ਹੈ ਉਹਨਾਂ ਨੂੰ ਆਪਾਂ ਪੂਰੇ ਕਰ ਸਕੀਏ। ਕੋਈ ਸ਼ਬਦ ਵੱਧ ਘੱਟ ਕਹਿ ਗਿਆ ਅਮਰ, ਕਿਸੇ ਨੂੰ ਚੰਗਾ ਨਾ ਲੱਗੇ ਤਾਂ ਸੰਗਤ ਮਾਫ਼ ਕਰਨ ਯੋਗ ਹੈ, ਮਾਫ਼ ਕਰੋ ਮੈਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸੁਣ ਸਕਦੇ ਹੋ ਕਿ ਮੂਸੇਵਾਲੇ ਦਾ ਹੁਣੇ ਵੀ ਰਿਕਾਰਡ ਆਉਣੇ ਨੇ ਅਤੇ ਹੁਣੇ ਵੀ ਉਹ ਸਿੱਧੂ ਮੂਸੇ ਫਾਦਰ ਨੇ ਗੱਲਾਂ ਰਿਵੀਲ ਕਰਨੀਆਂ ਕਿ ਪੂਰੇ ਨਾਂ ਦੱਸ ਦਿੰਦੇ ਪ੍ਰੋਪਰ ਕਿ ਹਾਂ ਕਿ ਇਹ ਬੰਦੇ ਇਨਵੋਲਵ ਲੈ ਕੇ ਸੀ ਉਹਨਾਂ ਦੀ ਡਾਇਰੈਕਟ 'ਤੇ ਅਤੇ ਨਾਲ ਹੋਰ ਵੀ ਬਹੁਤ ਸਾਰੀ ਇਨਫੋਰਮੇਸ਼ਨਸ ਆਉਣੀਆਂ ਨੇ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਏ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰੋ ਅਤੇ ਸਬਸਕ੍ਰਾਈਬ ਕਰੋ ਸਾਡੇ ਯੂਟਿਊਬ ਚੈਨਲ ਨੂੰ। ਇੱਥੇ ਸਾਡੀ ਇੰਸਟਾਗ੍ਰਾਮ ਆਈ ਡੀ ਆ ਰਹੀ ਹੋਗੀ, ਜਾ ਕੇ ਸਾਨੂੰ ਉੱਥੇ ਫੋਲੋ ਕਰੋ ਅਤੇ ਇੱਥੇ ਸਬਸਕ੍ਰਾਈਬ ਦਾ ਬਟਨ ਹੈਗਾ, ਆ ਕੇ ਉਹਨੂੰ ਪ੍ਰੈਸ ਕਰੋ। ਜੇ ਹੋਰ ਵੀ ਕੋਈ ਨਵੀਂ ਸਪੀਚ ਜਾਂ ਮੂਸੇਵਾਲੇ ਕੇਸ ਰਿਲੇਟਡ ਕੋਈ ਵੀ ਨਵੀਂ ਅਪਡੇਟ ਆਏਗੀ ਤਾਂ ਉਹ ਤੁਹਾਨੂੰ ਇਹ ਚੈਨਲ 'ਤੇ ਜ਼ਰੂਰ ਮਿਲੇਗੀ, ਭਾਵੇਂ ਐਸਾ ਰਿਐਕਸ਼ਨ ਮਿਲੇ, ਐਸਾ ਨਿਊਜ਼ ਮਿਲੇ, ਐਸਾ ਕਿਸ ਵਿੱਚ ਮਿਲੇ, ਪਰ ਹਰ ਇੱਕ ਇੰਪੋਰਟੈਂਟ ਨਿਊਜ਼ ਅਸੀਂ ਇਹ ਚੈਨਲ 'ਤੇ ਜ਼ਰੂਰ ਪਾਵਾਂਗੇ, ਕਿਉਂਕਿ ਵੀ ਵਾਂਟ ਜਸਟਿਸ ਫੋਰ ਸਿੱਧੂ ਮੂਸੇਵਾਲਾ, ਵੀ ਸਪੋਰਟ ਸਿੱਧੂ ਮੂਸੇਵਾਲਾ। ਅਤੇ ਮਿਲਦੇ ਹਾਂ ਫਿਰ ਤੁਹਾਨੂੰ ਅਗਲੀ ਵਾਰ ਵਿਦ ਨਿਊ ਵੀਡੀਓ ਵਿਦ ਨਿਊ ਅਪਡੇਟਸ।